Hello, everyone, and welcome back to Sabbath School. ਸਾਰਿਆਂ ਨੂੰ Sabbath School ਦੇ ਵਾਸਤੇ ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ। This week, we are on lesson number 9. ਇਸ ਹਫ਼ਤੇ ਜੋ ਸਬਕ ਦਾ ਗਿਣਤੀ ਹੈ ਉਹ ਨੰਬਰ 9 ਹੈ। The topic for this week ਇਸ ਹਫ਼ਤੇ ਦਾ ਸਿਰਲੇਖ ਜੋ ਮਜ਼ਮੂਨ ਹੈ is creation. ਉਹ ਹੈ ਦੁਨੀਆ ਦੀ ਆਰੰਭਤਾ ਵਾਸਤੇ। Genesis as the foundation, part 2. ਜਿਹੜਾ ਕਿ ਇਹ ਜੋ ਪਿਛਲੇ ਹਫ਼ਤੇ ਸਿੱਖਿਆ ਹੈ ਉਹਦਾ ਨੰਬਰ 2 ਹੈ ਔਰ ਇਸ ਦਾ ਆਧਾਰ ਇਹ ਹੈ ਕਿ ਜੋ ਕ੍ਰੀਏਸ਼ਨ ਹੈ ਜੋ ਦੁਨੀਆ ਦਾ ਆਰੰਭ ਹੈ ਬਾਈਬਲ ਦੀ ਪਹਿਲੀ ਪੁਸਤਕ ਜੋ ਜਿਹਨੂੰ ਜੈਨੇਸਿਸ ਕਹਿੰਦੇ ਹਾਂ ਉਹ ਇੱਕ ਨੀਂਹ ਪੱਥਰ ਹੈ। So my name is James, and this is my dad, Pastor Delbir Massey. ਆਪ ਦਾ ਨਾਮ ਜੇਮਸ ਹੈ, ਮੇਰਾ ਨਾਮ ਪਾਸਟਰ ਦਲਬੀਰ ਮੈਸੀ ਹੈ। So I will be speaking in English, and my pop will be interpreting into Punjabi. ਆਪ ਅੰਗਰੇਜ਼ੀ ਵਿੱਚ ਬੋਲਣਗੇ, ਮੈਂ ਇਹਨਾਂ ਦਾ ਲੱਥਾ ਜਾਂ ਟ੍ਰਾਂਸਲੇਸ਼ਨ ਪੰਜਾਬੀ ਚ ਕਰਾਂਗਾ। So as we learned in part 1, ਜਦੋਂ ਕਿ ਅਸੀਂ ਪਿਛਲੇ ਹਫ਼ਤੇ ਪਹਿਲੇ ਹਿੱਸੇ ਵਿੱਚ ਜੋ ਸਿੱਖਿਆ Genesis, the book of Genesis, lays the foundation for all of Scripture. ਬਾਈਬਲ ਦੇ ਵਿੱਚ ਜੋ ਪਹਿਲੀ ਪੁਸਤਕ ਹੈ ਦੁਨੀਆ ਦੇ ਆਰੰਭਤਾ ਬਾਰੇ ਉਹ ਸਾਰੀ ਬਾਈਬਲ ਦੇ ਵਿੱਚ ਉਹਦਾ ਵਿਖਿਆਨ ਆਉਂਦਾ ਹੈ। This week we're going to take a look at several concepts and ideas. ਔਰ ਇਸ ਹਫ਼ਤੇ ਅਸੀਂ ਕਈ ਜਿਹੜੇ ਖਿਆਲ ਨੇ ਆਰੰਭਤਾ ਬਾਰੇ ਉਹਦੇ ਬਾਰੇ ਦੇਖਾਂਗੇ। Ideas that are introduced to us in the first few chapters of the book of Genesis. ਜਦੋਂ ਕਿ ਅਸੀਂ ਦੇਖਦੇ ਹਾਂ ਕਿ ਬਾਈਬਲ ਦੀ ਪਹਿਲੀ ਪੁਸਤਕ ਜੋ ਪੈਦਾਇਸ਼ ਜਾਂ ਉਤਪਤ ਹੈ ਉਹਦੇ ਕਈ ਜਿਹੜੇ ਅਧਿਆਏ ਜਾਂ ਚੈਪਟਰ ਨੇ ਉਹਨਾਂ ਦੇ ਵਿੱਚ ਜੋ ਖਿਆਲ ਨੇ And these ideas affect the rest of the Bible. ਉਹ ਇਹ ਜੋ ਪਹਿਲੇ ਚੈਪਟਰਾਂ ਦੇ ਵਿੱਚ ਜੋ ਅਧਿਆਏ ਦੇ ਵਿੱਚ ਨੇ ਉਹ ਜੋ ਵੀ ਗੱਲਬਾਤ ਉਹਨਾਂ ਦੇ ਵਿੱਚ ਲਿਖੀ ਹੈ ਆਰੰਭਤਾ ਬਾਰੇ ਹੋਰ ਸਾਰੀ ਬਾਈਬਲ ਵਾਸਤੇ ਉਹਨਾਂ ਦਾ ਬਹੁਤ ਅਸਰ ਹੈ। They not only affect our understanding of the rest of the Bible, but all of history. ਔਰ ਉਹਦੀ ਇੰਨਾ ਹੀ ਨਹੀਂ ਕਿ ਸਾਨੂੰ ਬਾਕੀ ਦੇ ਜਿਹੜੇ ਅਧਿਆਏ ਨੇ ਉਹਨਾਂ ਵਿੱਚ ਦੁਨੀਆ ਦੇ ਆਰੰਭਤਾ ਬਾਰੇ ਕੁਝ ਪਤਾ ਚੱਲਦਾ, ਲੇਕਿਨ ਦੁਨੀਆ ਦੇ ਆਰੰਭਤਾ ਦੀ ਜੋ ਇਤਿਹਾਸ ਹੈ ਉਹ ਵੀ ਬਿਆਨ ਕਰਦਾ ਹੈ। We're going to be looking at Genesis and paganism. ਔਰ ਇਹ ਵੀ ਦੇਖਾਂਗੇ ਕਿ ਇੱਕ ਬੰਨੇ ਜੋ ਦੁਨੀਆ ਦਾ ਆਰੰਭਤਾ ਕਿਸ ਤਰ੍ਹਾਂ ਹੈ ਔਰ ਦੂਸਰੇ ਬੰਨੇ ਜੋ ਕਿ ਇੱਕ ਖੁਦਾ ਨੂੰ ਨਹੀਂ ਮੰਨਦੇ ਉਹਨਾਂ ਦੇ ਕੀ ਖਿਆਲ ਨੇ। Under this topic, we'll be looking at two things. ਔਰ ਇਸੇ ਅਧਿਆਏ ਦੇ ਵਿੱਚ ਅਸੀਂ ਦੋ ਚੀਜ਼ਾਂ ਦੇਖਾਂਗੇ। We're going to be looking at the creation story in the Bible versus the creation story in other cultures. ਔਰ ਦੇਖਾਂਗੇ ਕਿ ਬਾਈਬਲ ਦੇ ਵਿੱਚ ਇਸ ਦੁਨੀਆ ਦੀ ਪੈਦਾਇਸ਼ ਬਾਰੇ ਕੀ ਦੱਸਿਆ ਗਿਆ ਹੈ ਔਰ ਦੂਸਰੇ ਲੋਕਾਂ ਦੇ ਖਿਆਲ ਜਿਹੜੇ ਨੇ ਜਾਂ ਜਿਹੜੇ ਕਿ ਆਈਡਲ ਜਿਹੜੇ ਆ ਦੇਵੀ ਦੇਵਤੇ ਜਿਹੜੇ ਆ ਉਹ ਕੀ ਦੱਸਦੇ ਆ। Then we're going to be looking at the creation and idol worship. ਔਰ ਫਿਰ ਅਸੀਂ ਦੇਖਾਂਗੇ ਕਿ ਜਿਹੜਾ ਦੁਨੀਆ ਦੀ ਆਰੰਭਤਾ ਜੋ ਹੈ ਇਹਦਾ ਬੁੱਤ ਪ੍ਰਸਤੀ ਦੇ ਨਾਲ ਕੀ ਨਾਤਾ ਹੈ। We're going to be looking at Genesis and the earth. ਔਰ ਫਿਰ ਅਸੀਂ ਦੇਖਾਂਗੇ ਦੁਨੀਆ ਦਾ ਜੋ ਖਿਆਲ ਹੈ ਕਿ ਇਹ ਜੋ ਧਰਤੀ ਹੈ ਇਹ ਬਿਲਕੁਲ ਪੱਧਰੀ ਹੈ। Does the Bible really teach that the earth is flat? ਫਿਰ ਅਸੀਂ ਦੇਖਾਂਗੇ ਕਿ ਇਹ ਹਕੀਕਤ ਹੈ ਕਿ ਬਾਈਬਲ ਦੱਸਦੀ ਹੈ ਕਿ ਜੋ ਧਰਤੀ ਹੈ ਇਹ ਪੱਧਰੀ ਹੈ। And how old really is the earth? ਔਰ ਫਿਰ ਇਹ ਵੀ ਦੇਖਾਂਗੇ ਕਿ ਇਹ ਜੋ ਦੁਨੀਆ ਬਣਾਈ ਗਈ ਹੈ ਇਹਦਾ ਇਤਿਹਾਸ ਕਿੰਨਾ ਕਿਹਾ ਹੈ, ਇਹ ਕਿੰਨੀ ਕੁ ਪੁਰਾਣੀ ਹੈ। Then we're going to be looking at the creation story and how it affects the rest of the Bible story. ਫਿਰ ਅਸੀਂ ਦੇਖਾਂਗੇ ਕਿ ਬਾਈਬਲ ਦੇ ਵਿੱਚ ਜੋ ਦੁਨੀਆ ਦੇ ਆਰੰਭਤਾ ਬਾਰੇ ਜੋ ਕਹਾਣੀ ਲਿਖੀ ਗਈ ਹੈ ਉਹਦੇ ਤੇ ਅਸਰ ਕੀ ਹੈ। So let's jump right in. ਆਓ ਇੱਕਦਮ ਅਸੀਂ ਇਹਦੇ ਚੱਲੀਏ, ਨਜ਼ਰਸਾਨੀ ਕਰੀਏ। So creation in other cultures. ਦੂਸਰੇ ਮਜ਼ਹਬਾਂ ਦੇ ਵਿੱਚ ਜਾਂ ਦੂਸਰੇ ਜੋ ਖਿਆਲ ਨੇ ਉਹਨਾਂ ਦਾ ਕੀ ਖਿਆਲ ਹੈ ਦੁਨੀਆ ਦੀ ਆਰੰਭਤਾ ਬਾਰੇ। The Bible tells us that God created this world. ਬਾਈਬਲ ਤਾਂ ਇਹ ਦੱਸਦੀ ਹੈ ਕਿ ਇਸ ਦੁਨੀਆ ਨੂੰ ਪ੍ਰਭੂ ਨੇ ਬਣਾਇਆ ਹੈ। And he created man and woman in his own image. ਔਰ ਉਸ ਨੇ ਆਰੰਭਤਾ ਵਿੱਚ ਮਨੁੱਖ ਨੂੰ ਮਨੁੱਖਤਾ ਦੇ ਜੋ ਪੈਦਾ ਹੋਈ ਆ ਉਹ ਇਸਤਰੀ ਤੇ ਪੁਰਖ ਤੋਂ ਹੋਈ ਹੈ। This biblical story shapes our understanding of how we came to be. ਔਰ ਇਹ ਜੋ ਕਹਾਣੀ ਦੱਸੀ ਗਈ ਹੈ ਇਹਦੇ ਜ਼ਰੀਏ ਸਾਨੂੰ ਪਤਾ ਚੱਲਦਾ ਹੈ ਕਿ ਅਸੀਂ ਫਿਰ ਕਿੱਦਾਂ ਪਹੁੰਚੇ ਹਾਂ ਉਹਨਾਂ ਦੋਨਾਂ ਉਸ ਜੋੜੇ ਤੋਂ। But many cultures also have their own stories of how the world began. ਲੇਕਿਨ ਹੋਰ ਕਈ ਸਭਿਅਤਾ ਜਿਹੜੀਆਂ ਨੇ ਉਹਨਾਂ ਦੀ ਵੀ ਆਪਣੀ ਕਹਾਣੀ ਹੈ ਕਿ ਦੁਨੀਆ ਦਾ ਆਰੰਭ ਕਿੱਦਾਂ ਹੋਇਆ। For instance, the Akkadian culture has their own creation story. ਜਿਸ ਤਰ੍ਹਾਂ ਕਿ ਅਕਾਡੀਅਨ ਇੱਕ ਬੜੀ ਪੁਰਾਣੀ ਸਭਿਅਤਾ ਹੈ ਉਹਨਾਂ ਦੀ ਆਪਣੀ ਕਹਾਣੀ ਹੈ।
as well as the Egyptians and the Greeks. ਔਰ ਫਿਰ ਅਸੀਂ ਦੇਖਦੇ ਹਾਂ ਕਿ ਜਿਹੜੇ ਮਿਸਰ ਦੇ ਲੋਕ ਨੇ ਜਾਂ ਜਿਹੜੇ ਯੂਨਾਨੀ ਲੋਕ ਨੇ ਉਹਨਾਂ ਦੀਆਂ ਆਪਣੀਆਂ ਕਹਾਣੀਆਂ ਨੇ ਕਿ ਦੁਨੀਆ ਕਿਸ ਤਰ੍ਹਾਂ ਆਰੰਭ ਹੋਈ। Now, parts of all of these stories are similar to the biblical story. ਔਰ ਉਹਨਾਂ ਦੇ ਵਿੱਚੋਂ ਉਹਨਾਂ ਦੇ ਥੋੜੇ ਬਹੁਤੇ ਖਿਆਲ ਜਿਹੜੇ ਨੇ ਉਹ ਬਾਈਬਲ ਦੀ ਜਿਹੜੀ ਉਤਪਤੀ ਦੀ ਕਹਾਣੀ ਹੈ ਉਹਦੇ ਨਾਲ ਕੁਝ ਮਿਲਦੇ ਨੇ। Many stories, for instance, talk about God using clay to make man. ਉਹਨਾਂ ਦੇ ਵਿੱਚੋਂ ਕੁਝ ਇਸ ਤਰ੍ਹਾਂ ਵੀ ਦੱਸਿਆ ਗਿਆ ਹੈ ਕਿ ਪਰਮਾਤਮਾ ਨੇ ਮਿੱਟੀ ਨੂੰ ਲੈ ਕੇ ਤੇ ਇਸ ਦੁਨੀਆ ਦਾ ਆਰੰਭ ਕੀਤਾ। But there are many, many differences in these stories. ਲੇਕਿਨ ਉਹਨਾਂ ਕਹਾਣੀਆਂ ਦੇ ਵਿੱਚ ਵੀ ਬਹੁਤ ਵੱਖਰੇ ਵੱਖਰੇ ਖਿਆਲ ਵੀ ਜੁੜੇ ਹੋਏ ਨੇ। In the biblical story, God created man because of love. ਬਾਈਬਲ ਦੀ ਕਹਾਣੀ ਦੇ ਵਿੱਚ ਦੱਸਿਆ ਗਿਆ ਹੈ ਕਿ ਮਨੁੱਖ ਨੂੰ ਇਸ ਲਈ ਬਣਾਇਆ ਕਿ ਪ੍ਰਭੂ ਉਸ ਨੂੰ ਪਿਆਰ ਕਰਦਾ ਹੈ। Much like how a father and a mother have a child because they want to have something to share their love with. ਬਿਲਕੁਲ ਇਸੇ ਤਰੀਕੇ ਨਾਲ ਜਿਸ ਤਰ੍ਹਾਂ ਕਿ ਇੱਕ ਮਾਂ ਤੇ ਬਾਪ ਦੇ ਗੋਦ ਵਿੱਚ ਇੱਕ ਬੱਚਾ ਹੁੰਦਾ ਹੈ ਉਹ ਉਸ ਨੂੰ ਜਦੋਂ ਪੈਦਾ ਹੋ ਜਾਂਦਾ ਤਾਂ ਉਹਨੂੰ ਬਹੁਤ ਪਿਆਰ ਕਰਦੇ ਆ। In many cultures, ਦੂਸਰੇ ਸਭਿਤਾਵਾਂ ਦੇ ਵਿੱਚ the gods, ਜਿਹੜੇ ਦੇਵਤੇ ਜਾਂ ਦੂਸਰੇ ਜਿਹੜੇ ਉਹਨਾਂ ਦੇ ਆਪਣੇ ਖੁਦਾ ਸਨ। and I say gods because remember, many cultures they didn't believe in just one. ਹੋਰ ਜ਼ਿਆਦਾ ਦੇਵਤੇ ਇਸ ਲਈ ਕਿਹਾ ਗਿਆ ਕਿ ਬਹੁਤ ਸਾਰੇ ਸਭਿਤਾਂ ਦੇ ਵਿੱਚ ਉਹ ਇੱਕੋ ਹੀ ਰੱਬ ਨੂੰ ਨਹੀਂ ਮੰਨਦੇ। In many cultures, they had many gods. ਕਿਉਂਕਿ ਉਹਨਾਂ ਦੇ ਬਹੁਤ ਤਰ੍ਹਾਂ ਦੇ ਭਗਵਾਨ ਨੇ। And these gods ਔਰ ਇਹ ਭਗਵਾਨ ਜਿਹੜੇ ਨੇ decided to make man not because of love. ਕਿ ਉਹ 'ਚ ਦੱਸਿਆ ਗਿਆ ਕਿ ਉਹਨਾਂ ਨੇ ਜਦੋਂ ਇਸ ਦੁਨੀਆ ਨੂੰ ਜਾਂ ਮਨੁੱਖ ਨੂੰ ਬਣਾਇਆ ਇਸ ਲਈ ਨਹੀਂ ਕਿ ਉਹਨੂੰ ਬੜਾ ਪਿਆਰ ਕਰਦੇ ਸੀ। In many of these stories, ਔਰ ਬਹੁਤ ਸਾਰੀਆਂ ਉਹਨਾਂ 'ਚੋਂ ਕਹਾਣੀਆਂ the gods created man to be almost like a slave. ਕਿ ਉਹਨਾਂ ਨੇ ਇਸ ਲਈ ਬਣਾਇਆ ਕਿ ਉਹ ਬਿਲਕੁਲ ਜਿੱਦਾਂ ਕੋਈ ਕਿਸੇ ਨੂੰ ਬਣਾ ਕੇ ਦੇ ਗੁਲਾਮ ਬਣਾਉਣਾ ਹੁੰਦਾ। And this is very different than the biblical story of creation. ਔਰ ਇਹ ਬਾਈਬਲ ਦੀ ਕਹਾਣੀ ਜਿਹੜੀ ਆਰੰਭਤਾ ਦੀ ਆ ਮਨੁੱਖਤਾ ਨੂੰ ਬਣਾਉਣ ਦੀ ਤੇ ਉਹ ਬਿਲਕੁਲ ਬੜਾ ਵੱਡਾ ਫਰਕ ਆ। Only the Bible tells the story of a God creating man because of love. ਸਿਰਫ ਬਾਈਬਲ ਦੇ ਵਿੱਚ ਜੋ ਆਰੰਭਤਾ ਦੀ ਕਹਾਣੀ ਹੈ ਉਹ ਇਹੀ ਦੱਸਦੀ ਹੈ ਕੇਵਲ ਇਹੋ ਹੀ ਦੱਸਦੀ ਆ ਕਿ ਮਨੁੱਖਤਾ ਨੂੰ ਬਣਾਇਆ ਗਿਆ ਕਿਉਂਕਿ ਪ੍ਰਭੂ ਇਸ ਨੂੰ ਪਿਆਰ ਕਰਦਾ ਸੀ। The God of the Bible was not selfish. ਔਰ ਇਹਦੇ ਵਿੱਚ ਦੇਖਿਆ ਕਿ ਜੋ ਪ੍ਰਭੂ ਬਾਈਬਲ ਦੀ ਜੋ ਮਨੁੱਖਤਾ ਬਣਾਈ ਗਈ ਆ ਉਹ ਇਸ ਲਈ ਨਹੀਂ ਕਿ ਪਰਮਾਤਮਾ ਜਿਹੜਾ ਸੀ ਉਹ ਖੁਦਗਰਜ਼ ਸੀ। So even though there were a few points that were similar, ਭਾਵੇਂ ਉਹਨਾਂ ਸਭਿਤਾ ਦੇ ਵਿੱਚੋਂ ਜੋ ਬਾਈਬਲ ਦੀ ਆਰੰਭਤਾ ਦੀ ਕਹਾਣੀਆਂ ਵਿੱਚ ਥੋੜੇ ਬਹੁਤੇ ਖਿਆਲ ਮਿਲਦੇ ਨੇ, the story of creation in the Bible is radically different. ਲੇਕਿਨ ਅਸੀਂ ਦੇਖਦੇ ਹਾਂ ਕਿ ਬਾਈਬਲ ਦੀ ਜੋ ਕਹਾਣੀ ਦੁਨੀਆ ਨੂੰ ਬਣਾਉਣ ਦੀ ਹੈ ਉਹ ਬਿਲਕੁਲ ਅਲੱਗ ਹੈ। So creation and idol worship. ਫਿਰ ਅਸੀਂ ਦੇਖੀਏ ਕਿ ਉਹ ਲੋਕ ਜਿਹੜੇ ਬਹੁਤੇ ਖੁਦਾਵਾਂ ਨੂੰ ਮੰਨਦੇ ਆ ਕਿ ਉਹਨਾਂ ਨੇ ਦੁਨੀਆ ਨੂੰ ਬਣਾਇਆ ਹੈ। In the biblical story, the sun and the moon were not given names. ਅਸੀਂ ਦੇਖਦੇ ਹਾਂ ਕਿ ਬਾਈਬਲ ਦੇ ਵਿੱਚ ਜਦੋਂ ਸੂਰਜ ਤੇ ਚੰਦ ਬਣਾਏ ਗਏ ਆ ਉਹਨਾਂ ਨੂੰ ਕੋਈ ਦੇਵੀ ਦੇਵਤੇ ਦਾ ਨਾਂ ਨਹੀਂ ਦਿੱਤਾ ਗਿਆ। They were just called the greater light and the lesser light. ਉਹਨਾਂ ਨੂੰ ਤਾਂ ਸਿਰਫ ਇਹੀ ਕਿਹਾ ਗਿਆ ਕਿ ਵੱਡੀ ਰੋਸ਼ਨੀ ਔਰ ਛੋਟੀ ਰੋਸ਼ਨੀ। So why is that? ਔਰ ਇਹ ਕਿਉਂ ਕਿਹਾ ਗਿਆ? It's because in many cultures, they worshipped the sun and the moon. ਕਿਉਂਕਿ ਬਹੁਤ ਹੀ ਸਭਿਤਾਵਾਂ ਦੇ ਵਿੱਚ ਇਹਨਾਂ ਦੋਨਾਂ ਨੂੰ ਸੂਰਜ ਤੇ ਚੰਦ ਨੂੰ ਦੇਵਤੇ ਮੰਨਿਆ ਗਿਆ ਹੈ। These cultures believed that the sun and the moon were alive, almost like people. ਔਰ ਉਹ ਦੇਖਦੇ ਨੇ ਕਿ ਚੰਦ ਤੇ ਸੂਰਜ ਜਿਹੜੇ ਨੇ ਉਹ ਬਿਲਕੁਲ ਹੀ ਇੱਕ ਭਗਵਾਨ ਦੀ ਤਰ੍ਹਾਂ ਇਨਸਾਨ ਦੀ ਤਰ੍ਹਾਂ ਨੇ। The biblical story of creation makes it clear. ਲੇਕਿਨ ਬਾਈਬਲ ਦੀ ਜੋ ਆਰੰਭਤਾ ਦੀ ਕਹਾਣੀ ਹੈ ਉਹ ਤੇ ਬਿਲਕੁਲ ਸਾਫ਼ ਦੱਸਦੀ ਹੈ The sun and the moon were not people, and they certainly were not gods. ਕਿ ਇਹ ਸੂਰਜ ਤੇ ਚੰਦ ਜਿਹੜੇ ਸੀ ਉਹ ਦੇਵੀ ਦੇਵਤਾ ਨਹੀਂ ਤੇ ਨਾ ਹੀ ਉਹ ਮਨੁੱਖਤਾ ਦੇ ਰੂਪ ਵਿੱਚ ਨੇ। They were just things that God had made for a purpose. ਉਹ ਤਾਂ ਸਿਰਫ ਇੱਕ ਚੀਜ਼ ਦੇ ਤੌਰ ਤੇ ਜਿਹਨਾਂ ਦੂਸਰੀਆਂ ਵਸਤੂ ਬਣਾਈਆਂ ਗਈਆਂ ਇਹ ਵੀ ਇੱਕ ਵਸਤੂ ਦੋ ਵੱਡੀਆਂ ਚੀਜ਼ਾਂ ਜਾਂ ਵਸਤੂ ਜਿਹੜੀਆਂ ਸੀ ਬਣਾਈਆਂ ਗਈਆਂ। There is only one God. ਲੇਕਿਨ ਇੱਕੋ ਹੀ ਸਿਰਫ ਪ੍ਰਭੂ ਹੈ। And our world did not happen because of chance or luck.
ਔਰ ਫਿਰ ਜੇ ਦੁਨੀਆ ਜੋ ਬਾਈਬਲ ਦੇ ਮੁਤਾਬਕ ਹੈ ਉਹ ਇਦਾਂ ਨਹੀਂ ਬਣਾਈ ਕਿ ਅਚਾਨਕ ਹੀ ਬਣਾਈ ਗਈ ਜਾਂ ਉਹਨਾਂ ਦੀ ਕਿਸਮਤ ਹੀ ਇਦਾਂ ਸੀ ਵੀ ਬਣਾ ਦਿੱਤੀ ਜਾਏ। God created everything with a purpose. ਲੇਕਿਨ ਪ੍ਰਭੂ ਨੇ ਜੋ ਕੁਝ ਵੀ ਦੁਨੀਆ ਦੇ ਉੱਤੇ ਉਹਨਾਂ ਨੇ ਬਣਾਇਆ ਉਹਨਾਂ ਦਾ ਕੋਈ ਮਕਸਦ ਸੀ, ਕੋਈ ਪਰਪਸ ਸੀ। And we should worship him and him only. ਇਸ ਕਰਕੇ ਜੋ ਸਾਨੂੰ ਮੰਨਣਾ ਚਾਹੀਦਾ ਹੈ ਸਿਰਫ ਪ੍ਰਭੂ ਨੂੰ ਮੰਨਣਾ ਚਾਹੀਦਾ ਹੈ, ਸਿਰਫ ਉਸੇ ਨੂੰ ਹੀ। Okay, so let's take a look at the flat earth. ਹੁਣ ਅਸੀਂ ਦੇਖੀਏ ਕਿ ਜੋ ਕਹਿੰਦੇ ਆ ਕਿ ਜੋ ਦੁਨੀਆ ਹੈ ਜਾਂ ਧਰਤੀ ਸੀ ਇਹ ਪੱਧਰੀ ਬਣਾਈ ਗਈ ਸੀ। In the book of Job, ਯੂਬ ਦੀ ਜੋ ਕਹਾਣੀ ਹੈ ਜੋ ਉਸ ਦੀ ਪੁਸਤਕ ਹੈ, Job speaks of the earth as though it were sitting on top of pillars. ਔਰ ਉਹਦੇ ਵਿੱਚ ਇੱਕ ਜਗ੍ਹਾ ਯੂਬ ਦੀ ਇੱਕ ਪੁਸਤਕ ਵਿੱਚ ਲਿਖਿਆ ਹੈ ਕਿ ਧਰਤੀ ਇਸ ਤਰ੍ਹਾਂ ਸੀ ਜਿੱਦਾਂ ਕਿਸੇ ਖੰਭੇ ਦੇ ਉੱਤੇ ਲਟਕਾਈ ਹੋਈ ਹੈ। Much like a building today. ਜਿਸ ਤਰ੍ਹਾਂ ਕਿ ਅੱਜ ਕੱਲ ਕੋਈ ਇਮਾਰਤ ਬਣਾ ਕੇ ਉਹਨੂੰ ਸਹਾਰਾ ਦਿੱਤਾ ਹੋਵੇ। Where you might see a floor being supported by a pillar or a beam. ਜਾਂ ਜਿੱਥੇ ਕਿਤੇ ਤੁਸੀਂ ਦੇਖੋ ਕਿ ਕਿਸੇ ਇਮਾਰਤ ਨੂੰ ਕਿਸੇ ਸ਼ਤੀਰ ਦੇ ਉੱਤੇ ਜਾਂ ਕਿਸੇ ਹੋਰ ਉਹਨੂੰ ਟਿਕਾਣਾ ਦਿੱਤਾ ਹੋਵੇ ਉਹਨੂੰ ਥੰਮਣ ਵਾਸਤੇ। Now this would imply that the earth was flat like a floor. ਹਾਂ, ਇਸ ਦਾ ਅਰਥ ਹੈ ਲੋਕ ਇਹ ਸਮਝਦੇ ਨੇ ਕਿ ਸ਼ਾਇਦ ਦੁਨੀਆ ਵੀ ਇਸੇ ਤਰੀਕੇ ਨਾਲ ਪੱਧਰੀ ਸੀ। But this is not what Job meant. ਲੇਕਿਨ ਇਹਦਾ ਅਰਥ ਜੋ ਇਸ ਤਰ੍ਹਾਂ ਨੇ ਲਿਖਿਆ ਇਸਦਾ ਅਰਥ ਇਹ ਨਹੀਂ ਸੀ। In the book of Job, he refers to the earth as a circle. ਔਰ ਉਹ ਅਸੀਂ ਦੇਖਦੇ ਹਾਂ ਕਿ ਅਯੂਬ ਨੇ ਫਿਰ ਇਸ ਦਾ ਬਿਆਨ ਕੀਤਾ ਆਪਣੀ ਪੁਸਤਕ ਦੇ ਵਿੱਚ ਕਿ ਦੁਨੀਆ ਬਿਲਕੁਲ ਹੀ ਇਦਾਂ ਜਿੱਦਾਂ ਕਿ ਗੋਲ ਹੈ। So many of the people who criticize the Bible ਬਹੁਤ ਸਾਰੇ ਲੋਕ ਜੋ ਬਾਈਬਲ ਦੀ ਪਹਿਲੀ ਗੱਲ ਨੂੰ ਦੇਖਦੇ ਨੇ ਉਹ ਬੜਾ ਉਹਦੀ ਨੁਕਤਾਚੀਨੀ ਕਰਦੇ ਨੇ and claim that it is unscientific. ਔਰ ਉਹ ਸੋਚਦੇ ਨੇ ਕਿ ਇਹ ਇੱਕ ਸਾਇੰਸ ਦੇ ਆਧਾਰ ਤੇ ਬਿਲਕੁਲ ਨਹੀਂ ਹੈ। They have to understand ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ that Bible writers often spoke in poetry. ਔਰ ਕਿ ਜੋ ਬਾਈਬਲ ਦੇ ਵਿੱਚ ਬਹੁਤ ਸਾਰੇ ਲਿਖਾਰੀ ਨੇ ਇਦਾਂ ਉਹਨਾਂ ਲਿਖਿਆ ਜਿੱਦਾਂ ਕਿ ਕਵਿਤਾ ਲਿਖੀ ਹੁੰਦੀ ਹੈ। They weren't speaking as though they were in a scientific lab. ਉਹ ਇੱਕ ਇਦਾਂ ਨਹੀਂ ਸੀ ਬੋਲ ਰਹੇ ਕਿ ਜਿੱਦਾਂ ਕਿ ਇੱਕ ਸਾਇੰਸ ਦੀ ਜਿੱਥੇ ਤਜਰਬੇ ਕੀਤੇ ਜਾਂਦੇ ਆ ਉਸ ਕਮਰੇ ਦੇ ਵਿੱਚ ਬੈਠ ਕੇ ਉਹ ਬੋਲਦੇ ਹੋਣ। These things are expressions much like we have today. ਇਹ ਬਿਲਕੁਲ ਉਸ ਤਰ੍ਹਾਂ ਹੀ ਆ ਜਿਸ ਤਰ੍ਹਾਂ ਕਿ ਕਵੀ ਜਿਹੜਾ ਹੈ ਉਹਦਾ ਬਿਆਨ ਕਿਸੇ ਕਵਿਤਾ ਦੇ ਰੂਪ ਵਿੱਚ ਲਿਆ ਕੇ ਹੋਰ ਤਰ੍ਹਾਂ ਲਿਖ ਦਿੰਦਾ ਹੈ। We say that the sun sets and rises, but we know this is not scientifically true. ਜਿੱਦਾਂ ਅਸੀਂ ਦੇਖਦੇ ਹਾਂ ਕਿ ਉਹ ਜੀ ਹੁਣ ਸੂਰਜ ਡੁੱਬ ਗਿਆ, ਸੂਰਜ ਚੜ ਗਿਆ, ਲੇਕਿਨ ਸਾਇੰਸ ਦੇ ਤਰੀਕੇ ਨਾਲ ਤੇ ਹੈ ਨਹੀਂ ਇਦਾਂ ਦੇ ਕਦੀ ਸੂਰਜ ਡੁੱਬਦਾ ਤੇ ਨਾ ਚੜ੍ਹਦਾ ਹੀ ਆ, ਕਦੀ ਡੁੱਬਦਾ ਵੀ ਨਹੀਂ। It's just poetry. ਇਹ ਤੇ ਇੱਕ ਕਵਿਤਾ ਦੇ ਤੌਰ ਉੱਤੇ ਜਿਹੜੀ ਆ ਉਹ ਜਿੱਦਾਂ ਲਿਖੀ ਜਾਂਦੀ ਆ ਉਸੇ ਆਧਾਰ ਤੇ ਲਿਖਿਆ ਗਿਆ। But Job said that God was sitting on the circle of the earth. ਔਰ ਅਯੂਬ ਨੇ ਇਹ ਲਿਖਿਆ ਹੈ ਕਿ ਜਿੱਦਾਂ ਖੁਦਾ ਜਿਹੜਾ ਸੀ ਦੁਨੀਆ ਦੇ ਗੋਲ ਦਾ ਜਿਹੜਾ ਹਿੱਸਾ ਸੀ ਉਹਦੇ ਉੱਤੇ ਬੈਠਾ ਹੋਇਆ। So the Bible is true. ਇਸ ਕਰਕੇ ਬਾਈਬਲ ਦੀ ਕਹਾਣੀ ਜਿਹੜੀ ਆ ਉਹ ਸੱਚ ਹੈ। Let's take a look at the age of the earth. ਹੁਣ ਅਸੀਂ ਦੇਖੀਏ ਕਿ ਦੁਨੀਆ ਨੂੰ ਕਿੰਨਾ ਸਮਾਂ ਹੋਇਆ ਬਣਾਏ ਹੋਇਆ ਨੂੰ। In the Bible, we have portions called genealogies. ਬਾਈਬਲ ਦੇ ਵਿੱਚ ਕੁਝ ਇਸ ਤਰ੍ਹਾਂ ਹੈ ਜਿਹਦੇ ਵਿੱਚ ਪੁਸ਼ਤਾਂ ਦਾ ਜ਼ਿਕਰ ਹੈ। It tells you that this person had a baby and they lived this long and this is how old this baby was, that kind of thing. ਜਿਹਦੇ ਵਿੱਚ ਬਾਈਬਲ ਦੇ ਵਿੱਚ ਸਾਫ਼ ਲਿਖਿਆ ਹੋਇਆ ਕਿ ਪਹਿਲਾ ਮਨੁੱਖ ਜਿਹੜਾ ਸੀ ਉਸਨੇ ਫਿਰ ਉਹਦੇ ਬੱਚੇ ਪੈਦਾ ਹੋਏ, ਉਹਦੀ ਕਿੰਨੀ ਉਮਰ ਸੀ, ਫਿਰ ਉਹਦੇ ਬੱਚਿਆਂ ਨੇ ਫਿਰ ਜਨਮ ਲਿਆ, ਉਹਨਾਂ ਦੀ ਉਮਰ ਕਿੰਨੀ ਸੀ। ਇਸ ਤਰ੍ਹਾਂ ਲਗਾਤਾਰ ਜਿਸ ਤਰ੍ਹਾਂ ਕਿ ਇੱਕ ਜਨਮ ਪੱਤਰੀ ਲਿਖੀ ਹੋਈ ਆ, ਉਹਨਾਂ ਦੀ ਉਮਰਾਂ ਲਿਖੀਆਂ ਹੋਈਆਂ ਆਰੰਭਤਾ ਤੋਂ ਲੈ ਕੇ। A genealogy was like a family record. ਉਹ ਤੇ ਬਿਲਕੁਲ ਇਸ ਤਰ੍ਹਾਂ ਜਿੱਦਾਂ ਕਿ ਇੱਕ ਖਾਨਦਾਨ ਦਾ ਜਨਮ ਪੱਤਰੀ ਜਿਹੜੀ ਆ ਉਹਨਾਂ ਦੀ ਜਿੰਨੀਆਂ ਪੈਦਾਇਸ਼ਾਂ ਨੇ ਉਹਦਾ ਹਿਸਾਬ ਕਿਤਾਬ ਲਿਖਿਆ ਹੋਇਆ। It would typically say something like this. ਔਰ ਉਹ ਬਿਲਕੁਲ ਸਾਫ਼ ਏਦਾਂ ਲਿਖਿਆ ਹੋਇਆ ਹੈ। It would say that my dad was 30 years old when he had his first son. ਹਾਂ, ਬਿਲਕੁਲ ਇਸ ਤਰ੍ਹਾਂ ਜਿੱਦਾਂ ਇਹ ਕਹਿੰਦੇ ਨੇ ਵੀ ਮੈਂ ਜਦੋਂ 30 ਸਾਲਾਂ ਦਾ ਸੀ ਤੇ ਉਦੋਂ ਪਹਿਲਾ ਮੇਰਾ ਬੱਚਾ ਪੈਦਾ ਹੋਇਆ। And after he had his first son, he lived another 50 years. ਔਰ ਫਿਰ ਜਦੋਂ ਮੇਰਾ ਬੱਚਾ ਜਿਹੜਾ ਪੈਦਾ ਹੋਇਆ ਸੀ ਉਹਦੇ ਬਾਅਦ ਮੈਂ ਫਿਰ 50 ਸਾਲ ਹੋਰ ਜਿੰਦਾ ਰਿਹਾ। So you would know that my dad was 80 when he died. ਔਰ
ਫਿਰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਮੈਂ ਜਦੋਂ ਮੇਰੀ ਮੌਤ ਹੋਈ ਜਾਂ ਹੋਣੀ ਹੈ 80 ਸਾਲਾਂ ਦਾ ਸੀ। And then it would say that his first son was 30 when he had his first child. ਔਰ ਫਿਰ ਤੁਸੀਂ ਦੇਖ ਲਓਗੇ ਕਿ ਉੱਤੇ ਲਿਖਿਆ ਹੋਗਾ ਕਿ ਜਿਹੜਾ ਮੇਰਾ ਬੱਚਾ ਜਦੋਂ ਮੈਂ 30 ਸਾਲ ਦਾ ਸੀ ਉਦੋਂ ਪੈਦਾ ਹੋਇਆ, ਉਹਦਾ ਬੱਚਾ ਉਦੋਂ ਪੈਦਾ ਹੋਇਆ ਜਦੋਂ ਕੋਈ 50 ਸਾਲਾਂ ਦਾ ਸੀ। And it would just document all of the family's history and ages. ਔਰ ਇਸੇ ਤਰੀਕੇ ਨਾਲ ਜਿਹੜੀ ਮੇਰੀਆਂ ਪੁਸ਼ਤਾਂ ਅੱਗੇ ਵਧਦੀਆਂ ਜਾਣਗੀਆਂ, ਉਹਨਾਂ ਦਾ ਵੀ ਪਤਾ ਲਿਖਿਆ ਜਾਏਗਾ ਕਦੋਂ ਪੈਦਾ ਹੋਇਆ, ਕਦੋਂ ਮਰ ਗਿਆ, ਫਿਰ ਅੱਗੇ ਬੱਚਾ ਕਿੱਦਾਂ ਪੈਦਾ ਹੋਇਆ। Now, there are genealogies that start from Adam and go all the way to Abraham. ਔਰ ਉਹਦੇ ਵਿੱਚ ਦੇਖੋ ਉੱਥੇ ਲਿਖਿਆ ਹੋਇਆ ਕਿ ਆਦਮ ਤੋਂ ਸ਼ੁਰੂ ਲੈ ਕੇ ਜਿੰਨੀਆਂ ਵੀ ਪੁਸ਼ਤਾਂ ਹੋਈਆਂ ਅਬਰਾਹਮ ਤੱਕ। Then there are genealogies that start with Abraham and go all the way to King David. ਅਬਰਾਹਮ ਤੋਂ ਲੈ ਕੇ ਜਿਹੜਾ ਦਾਊਦ ਬਾਦਸ਼ਾਹ ਹੈ ਉਦੋਂ ਤੱਕ ਦੀ ਸਾਰੀਆਂ ਨੇ ਜਿਹੜੀਆਂ ਜੀਨੀਆਲੋਜੀ ਜਾਂ ਜਿਹੜੀਆਂ ਉਮਰਾਂ ਨੇ ਲਿਖੀਆਂ ਹੋਈਆਂ ਨੇ। And then there are genealogies that go from King David all the way to Jesus. ਔਰ ਫਿਰ ਅਸੀਂ ਦੇਖ ਰਹੇ ਹਾਂ ਕਿ ਦਾਊਦ ਬਾਦਸ਼ਾਹ ਤੋਂ ਲੈ ਕੇ ਪ੍ਰਭੂ ਯਿਸੂ ਮਸੀਹ ਦੇ ਪੈਦਾਇਸ਼ ਯਾਨੀ ਕਿ ਉਹਨਾਂ ਦੇ ਰੂਪ ਧਾਰਨ ਤੱਕ ਉਹ ਸਾਰਾ ਰਿਕਾਰਡ ਜਿਹੜਾ ਹੈ ਉਹ ਸਾਰਾ ਸਮਾਂ ਜਿਹੜਾ ਲਿਖਿਆ ਹੋਇਆ ਹੈ। In the book of Luke, we actually see a genealogy that begins with Jesus and goes all the way back to Adam. ਹਾਂ, ਉਹਦੇ ਚ ਇਸ ਤਰ੍ਹਾਂ ਵੀ ਹੈ ਕਿ ਉਹ ਲੂਕ ਜੋ ਹੈ ਉਹ ਪ੍ਰਭੂ ਯਿਸੂ ਮਸੀਹ ਦੇ ਜਨਮ ਤੋਂ ਲੈ ਕੇ ਔਰ ਫਿਰ ਉਹ ਦਾਊਦ ਤੱਕ ਲੈ ਕੇ ਸਾਰਾ ਰਿਕਾਰਡ ਜਿਹੜਾ ਲਿਖਿਆ ਹੋਇਆ ਹੈ। If you add up the ages of all of these family members, ਔਰ ਆਦਮ ਤੋਂ ਲੈ ਕੇ ਜਿਹੜੀਆਂ ਸਾਰੀਆਂ ਪੁਸਤਕਾਂ ਦਾ ਜਿਹੜਾ ਪ੍ਰਭੂ ਯਿਸੂ ਮਸੀਹ ਤੱਕ ਤੁਸੀਂ ਸਮਾਂ ਦਾ ਜੋੜ ਕੱਢੋ, it lets us know that the earth from Jesus to Adam could have only been about 4,000 years old. ਔਰ ਉਹਦੇ ਤੋਂ ਇੱਥੋਂ ਤੱਕ ਲਗਭਗ ਅਸੀਂ ਪਹੁੰਚਦੇ ਹਾਂ ਕਿ ਆਦਮ ਤੋਂ ਪ੍ਰਭੂ ਯਿਸੂ ਮਸੀਹ ਤੱਕ ਅਸੀਂ ਦੇਖਦੇ ਹਾਂ ਕਿ 4000 ਸਾਲ ਜਿਹੜੇ ਨੇ ਉਹ ਪੂਰੇ ਹੁੰਦੇ ਨੇ। And we know from Jesus till now was another 2,000 years. ਔਰ ਫਿਰ ਅਸੀਂ ਦੇਖਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਦੀ ਪੈਦਾਇਸ਼ ਦੇ ਬਾਅਦ ਹੁਣ ਜਿਹੜਾ ਜਿਸ ਸਮੇਂ 'ਚ ਰਹਿ ਰਹੇ ਹਾਂ ਉਹ ਤਕਰੀਬਨ 2000 ਸਾਲ ਹੋਏ ਨੇ। So according to the biblical genealogies, ਔਰ ਬਾਈਬਲ ਦੀ ਜੋ ਦੁਨੀਆ ਦਾ ਆਰੰਭ ਹੋਇਆ ਹੈ ਉਹਦੇ ਮੁਤਾਬਕ this earth could only be about 6 to 7,000 years old. ਇਹ ਦੁਨੀਆ ਜਿਹੜੀ ਹੈ ਇਹ ਸਿਰਫ 6 ਜਾਂ 7000 ਸਾਲ ਹੀ ਪੁਰਾਣੀ ਹੋ ਸਕਦੀ ਹੈ। Now let's take a look at creation and the rest of the Bible. ਔਰ ਫਿਰ ਅਸੀਂ ਦੇਖੀਏ ਕਿ ਜੋ ਪੈਦਾਇਸ਼ ਦੇ ਵਿੱਚ ਪਹਿਲੀ ਪੁਸਤਕ ਵਿੱਚ ਪ੍ਰਭੂ ਦੁਨੀਆ ਦੀ ਆਰੰਭਤਾ ਦਾ ਜੋ ਜ਼ਿਕਰ ਹੈ ਬਾਕੀ ਬਾਈਬਲ ਦੀਆਂ ਕਿਤਾਬਾਂ ਵਿੱਚ ਕਿਸ ਤਰ੍ਹਾਂ ਹੈ। All through the Bible, in the Old Testament and the New Testament, ਔਰ ਬਾਈਬਲ ਦੇ ਦੋਨਾਂ ਨਿਯਮਾਂ ਦੇ ਵਿੱਚ ਪੁਰਾਣੇ ਨਿਯਮ ਔਰ ਨਵੇਂ ਨਿਯਮ ਦੇ ਵਿੱਚ ਵੀ prophets and apostles constantly made reference to the creation story. ਔਰ ਉਹ ਲਗਾਤਾਰ ਉਸੇ ਕਹਾਣੀ ਨੂੰ ਜਿਸ ਤਰੀਕੇ ਦੇ ਨਾਲ ਪਹਿਲੀ ਪੁਸਤਕ ਦੇ ਵਿੱਚ ਪੈਦਾਇਸ਼ ਦੇ ਵਿੱਚ ਲਿਖਿਆ ਗਿਆ ਹੈ ਉਹ ਲਗਾਤਾਰ ਬਾਰ-ਬਾਰ ਉਹਦਾ ਜ਼ਿਕਰ ਕਰਦੇ ਆ, ਬਾਰ-ਬਾਰ ਉਹਦੀ ਉਦਾਹਰਣ ਦਿੰਦੇ ਆ। Isaiah alone mentions God in creation over 10 times. ਦੇਖੋ ਤੁਸੀਂ ਅਜ਼ਾਇਆ ਦੀ ਜਿਹੜੀ ਪੁਸਤਕ ਹੈ ਜੋ ਅਜ਼ਾਇਆ ਨਬੀ ਹੋਇਆ ਉਹਦਾ ਵੀ ਬਹੁਤ ਵਾਰੀ ਬਾਰ-ਬਾਰ ਇਸੇ ਕਹਾਣੀ ਦਾ ਕਿ ਕਿਸ ਤਰ੍ਹਾਂ ਦੁਨੀਆ ਦਾ ਆਰੰਭ ਹੋਇਆ ਉਹ ਜ਼ਿਕਰ ਕਰਦਾ ਹੈ। The Apostle Paul talking about Jesus. ਔਰ ਫਿਰ ਜੋ ਪੌਲੁਸ ਰਸੂਲ ਜੋ ਹੈ ਕਿ ਬਹੁਤ ਵੱਡਾ ਬਾਈਬਲ ਦਾ ਵਿਦਿਆਰਥੀ ਹੋਇਆ ਹੈ ਉਹ ਵੀ ਬਾਰ-ਬਾਰ ਇਹੀ ਕਹਿੰਦਾ ਹੈ। Paul said that Jesus had to come and save us from the sin of Adam. ਔਰ ਉਹ ਸਾਫ਼ ਲਿਖਦਾ ਹੈ ਕਿ ਆਦਮ ਤੋਂ ਲੈ ਕੇ ਮੁੜ ਕੇ ਪ੍ਰਭੂ ਯਿਸੂ ਮਸੀਹ ਨੇ ਜਨਮ ਲਿਆ ਤਾਂ ਕਿ ਸਾਨੂੰ ਇਸ ਪਾਪ ਤੋਂ ਛੁਡਾ ਸਕੇ। The Apostle Paul even refers to Jesus as the second Adam. ਔਰ ਇੱਥੋਂ ਤੱਕ ਕਹਿੰਦਾ ਹੈ ਕਿ ਜੋ ਜਿਸ ਤਰ੍ਹਾਂ ਆਦਮ ਨੇ ਦੁਨੀਆ ਨੂੰ ਪਹਿਲਾਂ ਬਣਾਇਆ ਇਸੇ ਤਰੀਕੇ ਨਾਲ ਆਦਮ ਦੀ ਸ਼ਕਲ ਲੈ ਕੇ ਪ੍ਰਭੂ ਯਿਸੂ ਮਸੀਹ ਵੀ ਇਸ ਦੁਨੀਆ ਦਾ ਸੁਧਾਰ ਕਰਨ ਲਈ ਆਏ। Paul clearly believed that Adam was a real historical person. ਉਹ ਇਸ ਕਰਕੇ ਪੌਲੁਸ ਜਿਹੜਾ ਹੈ ਉਹ ਹਕੀਕਤ ਦੇ ਵਿੱਚ ਇਸ ਗੱਲ ਦਾ ਕਾਇਲ ਸੀ ਕਿ ਜੋ ਪਹਿਲਾ ਮਨੁੱਖ ਇਸ ਦੁਨੀਆ ਦੇ ਉੱਤੇ ਪੈਦਾ ਹੋਇਆ ਜਿਹਨੂੰ ਪੈਦਾ ਕੀਤਾ ਗਿਆ ਉਹ ਆਦਮ ਸੀ। If we do not believe in the biblical Genesis story of creation, ਅਗਰ ਅਸੀਂ ਬਾਈਬਲ ਦੇ ਵਿੱਚ ਜੋ ਪੈਦਾਇਸ਼ ਦੀ ਆਰੰਭਤਾ ਹੈ ਉਹਦੀ ਪਹਿਲੀ ਪੁਸਤਕਾਂ ਦੇ ਵਿੱਚ ਵਿਸ਼ਵਾਸ ਨਾ ਰੱਖੀਏ, the rest of the Bible begins to unravel and makes no sense.
ਔਰ ਫਿਰ ਜੋ ਬਾਈਬਲ ਦੇ ਵਿੱਚ ਜੋ ਬਾਰ-ਬਾਰ ਉਸੇ ਗੱਲ ਨੂੰ ਦੁਹਰਾਇਆ ਗਿਆ ਹੈ ਉਹਦਾ ਫਿਰ ਕੋਈ ਅਰਥ ਨਹੀਂ ਨਿਕਲਦਾ। Creation, as we read about it in Genesis, is the foundation for the entire Bible. ਬਾਈਬਲ ਦੇ ਪਹਿਲੀ ਪੁਸਤਕ ਵਿੱਚ ਉਤਪਤੀ ਦੀ ਕਿਤਾਬ ਵਿੱਚ ਜੋ ਦੁਨੀਆ ਦੀ ਆਰੰਭਤਾ ਬਾਰੇ ਅਸੀਂ ਦੇਖਦੇ ਹਾਂ ਉਹ ਬਿਲਕੁਲ ਹਕੀਕਤ ਹੈ। Look at this quotation. ਆਓ ਅਸੀਂ ਦੇਖੀਏ ਏਦਾਂ ਕੀ ਲਿਖਿਆ ਹੋਇਆ ਹੈ। We are dependent on the Bible. ਅਸੀਂ ਤਾਂ ਸਿਰਫ ਬਾਈਬਲ ਦੇ ਆਧਾਰ ਉੱਤੇ ਹੀ ਕਾਇਮ ਹਾਂ। It is only from the Bible ਔਰ ਇਹ ਜੋ ਅਸੀਂ ਵਿਸ਼ਵਾਸ ਕਰ ਸਕਦੇ ਹਾਂ ਉਹ ਸਿਰਫ ਬਾਈਬਲ ਦੇ ਉੱਤੇ ਹੀ ਪੱਕਾ ਵਿਸ਼ਵਾਸ ਹੈ that we get an accurate history of the world's beginning. ਉਹ ਵਿਸ਼ਵਾਸ ਇਹ ਹੈ ਕਿ ਦੁਨੀਆ ਨੂੰ ਕਿਸ ਤਰ੍ਹਾਂ ਬਣਾਇਆ ਗਿਆ ਔਰ ਫਿਰ ਉਸ ਸਮੇਂ ਤੋਂ ਲੈ ਕੇ ਪਹਿਲੇ ਸਮੇਂ ਤੋਂ ਲੈ ਕੇ ਅੱਜ ਦੇ ਸਮੇਂ ਤੱਕ ਬਾਈਬਲ ਪੂਰੀ ਦੁਨੀਆ ਦੀ ਹਿਸਟਰੀ ਦੱਸਦੀ ਹੈ। It tells us about the creation of the world. ਔਰ ਫਿਰ ਇਹਦੇ ਵਿੱਚ ਸਾਨੂੰ ਦੱਸਿਆ ਗਿਆ ਕਿ ਇਸ ਦੁਨੀਆ ਦੀ ਆਰੰਭਤਾ ਕਿੱਦਾਂ ਹੋਈ। It tells us about the creation of man ਔਰ ਫਿਰ ਦੱਸਿਆ ਗਿਆ ਕਿ ਮਨੁੱਖ ਕਿੱਦਾਂ ਪੈਦਾ ਹੋਇਆ and about the entrance of sin. ਔਰ ਫਿਰ ਇਸ ਦੁਨੀਆ ਤੇ ਪਾਪ ਕਿਸ ਤਰ੍ਹਾਂ ਆਇਆ। Without the Bible, ਬਾਈਬਲ ਤੋਂ ਇਲਾਵਾ ਜਾਂ ਬਾਈਬਲ ਦੇ ਬਗੈਰ we will become bewildered or confused by false theories. ਔਰ ਫਿਰ ਤੇ ਅਸੀਂ ਪਰੇਸ਼ਾਨੀ ਵਿੱਚ ਫਸ ਜਾਵਾਂਗੇ ਔਰ ਫਿਰ ਵੱਖਰੀਆਂ ਜਿਹੜੀਆਂ ਲੋਕਾਂ ਦੇ ਖਿਆਲ ਆ ਉਹਦੇ ਤੁਰ ਪਾਵਾਂਗੇ। No, creation is true. ਬਾਈਬਲ ਦੀ ਜੋ ਆਰੰਭਤਾ ਹੈ ਇਸ ਦੁਨੀਆ ਦੀ ਜੋ ਕਹਾਣੀ ਦੱਸਦੀ ਹੈ ਉਹ ਸੱਚੀ ਕਹਾਣੀ ਹੈ। And the story of creation as we read in the book of Genesis ਔਰ ਉਹੀ ਕਹਾਣੀ ਜਿਹੜੀ ਕਿ ਬਾਈਬਲ ਦੇ ਵਿੱਚ ਆਰੰਭਤਾ ਦੀ ਕਹਾਣੀ ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ helps us to understand the world around us. ਔਰ ਫਿਰ ਸਾਨੂੰ ਜੋ ਸਾਡੇ ਚਾਰੇ ਪਾਸੇ ਜਿਸ ਤਰ੍ਹਾਂ ਦੀ ਦੁਨੀਆ ਹੈ ਇਸ ਨੂੰ ਸਮਝ ਸਕਦੇ ਹਾਂ। So, me and my dad would like to thank you for studying with us. ਔਰ ਅਸੀਂ ਦੋਨੋਂ ਹੀ ਤੁਹਾਡਾ ਥੈਂਕ ਯੂ ਕਹਿੰਦੇ ਹਾਂ, ਤੁਹਾਡੇ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਨਾਲ ਮਿਲ ਕੇ ਅੱਜ ਦੀ ਸਟੱਡੀ ਕੀਤੀ ਹੈ। And we look forward to seeing you back again next week for lesson number 10. ਔਰ ਫਿਰ ਅਗਲੇ ਹਫਤੇ ਲੈਸਨ ਨੰਬਰ 10 ਜਿਹੜਾ ਉਹ ਮਿਲ ਕੇ ਪੜਾਂਗੇ। But until then, ਉਸ ਸਮੇਂ ਤੋਂ ਲੈ ਕੇ my dad and I commend unto you ਅਸੀਂ ਦੋਨੋਂ ਹੀ ਆਪ ਤੇ ਮੈਂ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ the Bible. ਪ੍ਰਭੂ ਦੀ ਬਾਣੀ ਜਿਸ ਨੂੰ ਅਸੀਂ ਬਾਈਬਲ ਕਹਿੰਦੇ ਹਾਂ। And as always, my dad will finish with a prayer and a blessing. ਆਓ ਦਸਤੂਰ ਦੇ ਮੁਤਾਬਕ ਅਸੀਂ ਪ੍ਰਾਰਥਨਾ ਕਰੀਏ। Dad? ਸਰਵ ਸ਼ਕਤੀਮਾਨ ਪ੍ਰਭੂ ਅੱਜ ਦੇ ਫਿਰ ਸਬਕ ਵਾਸਤੇ ਅੱਜ ਦੇ ਗਿਆਨ ਵਾਸਤੇ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਉਹ ਗੱਲਾਂ ਜੋ ਕਿ ਇਸ ਦੁਨੀਆ ਦੀ ਆਰੰਭਤਾ ਦੇ ਬਾਰੇ ਦੁਨੀਆ ਭੁਲੇਖੇ ਵਿੱਚ ਪਈ ਹੋਈ ਹੈ ਕਾਸ਼ ਕਿ ਅਸੀਂ ਜਾਣ ਸਕੀਏ ਕਿ ਇਸ ਦੁਨੀਆ ਨੂੰ ਬਣਾਉਣ ਵਾਲਾ ਕੌਣ ਹੈ ਔਰ ਅਸੀਂ ਕਿੱਥੋਂ ਆਏ ਹਾਂ ਔਰ ਅਸੀਂ ਪਾਪ ਤੋਂ ਕਿਸ ਤਰ੍ਹਾਂ ਬਚ ਸਕਦੇ ਹਾਂ। ਸੋ ਪ੍ਰਭੂ ਸਾਡੀਆਂ ਰੂਹਾਨੀਆਂ ਅੱਖਾਂ ਨੂੰ ਖੋਲ, ਸਾਡੇ ਦਿਮਾਗ ਨੂੰ ਆਪਣੀ ਪਵਿੱਤਰ ਆਤਮਾ ਦੇ ਨਾਲ ਫਿਰ ਇੱਕ ਨਵੀਂ ਸੋਚ ਦੇ ਤਾਂ ਕਿ ਅਸੀਂ हे ਪ੍ਰਭੂ ਤੈਨੂੰ ਜਾਣ ਸਕੀਏ, ਤੇਰੇ ਕੰਮਾਂ ਨੂੰ ਜਾਣ ਸਕੀਏ ਕਿਉਂਕਿ ਪ੍ਰਭੂ ਯਿਸੂ ਮਸੀਹ ਦਾ ਨਾਮ ਲੈ ਕੇ ਮੰਗਦੇ ਹਾਂ। ਆਮੀਨ। Amen. Now don't forget as always, ਔਰ ਹਮੇਸ਼ਾ ਦੀ ਤਰ੍ਹਾਂ ਇਸ ਗੱਲ ਨੂੰ ਨਾ ਭੁੱਲੋ if you like this video and you like this Bible study, ਅਗਰ ਤੁਸੀਂ ਇਹਨਾਂ ਸਬਕਾਂ ਨੂੰ ਇਹਨਾਂ ਸਟੱਡੀ ਨੂੰ ਤੁਸੀਂ ਪਸੰਦ ਕਰਦੇ ਹੋ make sure you hit the little thumbs up button, ਔਰ to let us know they like it. ਉਹ ਜਿਹੜਾ ਜਿੱਥੇ ਏਦਾਂ ਅੰਗੂਠੇ ਦਾ ਨਿਸ਼ਾਨ ਆ ਉਹਨੂੰ ਜ਼ਰੂਰ ਦਬਾਓ ਤਾਂ ਕਿ ਸਾਨੂੰ ਪਤਾ ਚੱਲੇ ਕਿ ਤੁਸੀਂ ਇਹਨਾਂ ਲੈਸਨਾਂ ਨੂੰ ਪਸੰਦ ਕਰਦੇ ਹੋ। And hit the little red subscribe button. ਔਰ ਜਿੱਥੇ ਲਿਖਿਆ ਹੈ ਸਬਸਕ੍ਰਾਈਬ ਜਿਹੜਾ ਲਾਲ ਰੰਗ ਦਾ ਹੈ ਉਹਨੂੰ ਵੀ ਦਬਾਓ। That way you never miss a lesson. ਕਿ ਉਹਦੇ ਦਬਣ ਦੇ ਨਾਲ ਇਹ ਹੋਏਗਾ ਕਿ ਤੁਸੀਂ ਕਦੇ ਵੀ ਇਦਾਂ ਦੇ ਲੈਸਨ ਜਿਹੜੇ ਆ ਉਹਨਾਂ ਨੂੰ ਤੁਸੀਂ ਭੁੱਲ ਨਹੀਂ ਸਕੋਗੇ। And if you have any questions about this lesson, ਔਰ ਤੁਹਾਨੂੰ ਅਗਰ ਇਹਨਾਂ ਲੈਸਨਾਂ ਦਾ ਕੋਈ ਤੁਹਾਡੇ ਪਾਸ ਕੋਈ ਪ੍ਰਸ਼ਨ ਹੈ you can leave it down in the comment section below. ਜਿੱਥੇ ਲਿਖਿਆ ਹੋਇਆ ਕਿ ਕਮੈਂਟ ਉੱਥੇ ਜ਼ਰੂਰ ਪ੍ਰਸ਼ਨ ਨੂੰ ਲਿਖ ਛੱਡੋ। And you can leave your question in English or Punjabi. ਤੁਸੀਂ ਅੰਗਰੇਜ਼ੀ ਵਿੱਚ ਬੇਸ਼ੱਕ ਲਿਖ ਦਿਓ ਜਾਂ ਪੰਜਾਬੀ ਚ ਲਿਖ ਦਿਓ, ਹਿੰਦੀ ਚ ਲਿਖ ਦਿਓ। Or Hindi, because Dad, you speak Hindi, right? Yes, yes. So Hindi as well. ਹਿੰਦੀ ਵਿੱਚ ਵੀ ਲਿਖ ਸਕਦੇ ਹੋ। Okay, so with that being said, enjoy your week. We'll see you next week. ਔਰ ਪੂਰੇ ਹਫਤੇ ਦਾ ਆਨੰਦ ਮਾਣੋ ਫੈਮਿਲੀ ਦੇ ਨਾਲ। ਪ੍ਰਭੂ ਤੁਹਾਨੂੰ ਬਹੁਤ ਸਾਰੀ ਬਖਸ਼ਿਸ਼ ਦੇ। ਆਮੀਨ। Amen.